ਆਪਣੀ ਦਵਾਈ ਲੈਣ ਜਾਂਦਾ ਸੀ। ਪਾਇਲਟ ਦਾ ਰਿਸ਼ਤਾ ਆਇਆ। ਆ ਹੁਣ ਆ ਪਾਇਲਟ ਨਾਲ ਸੀ ਨਸੀਬ ਤੇਰੇ ਜਹਾਜ਼ ਪੈ ਗਿਆ ਚਾਚਾ। ਵੱਡੇ ਅਫਸਰ ਦਾ ਆਇਆ ਰਿਸ਼ਤਾ। ਵੱਡਾ ਵੀ ਅਫਸਰ ਹੁੰਦਾ ਮਾਸੀ ਤੇਰੇ ਅੱਗੇ ਛੋਟਾ ਹੀ ਹੋ ਜਾਣਾ ਸੀ। ਕਿਉਂ? ਓਏ ਆਪਣਾ ਭਾਰ ਤੇ ਵੇਖ, ਡਬਲ ਭਾਰ ਦੀ ਹੈਗੀ ਹੈ ਮਾਸੀ। ਬਕਵਾਸ ਨਾ ਕਰ, ਮੇਰੇ ਨਸੀਬ ਕਿੱਥੇ ਫੁੱਟੇ ਆ ਕੇ ਆ ਤੇਰੇ ਖਾਲੂ ਕਲਰਕ ਦੇ ਨਾਲ। ਸਹੀ, ਮੇਰੇ ਤੇ ਦਿਲੋਂ ਪੁੱਤਰ ਹਾਵਾਂ ਨਿਕਲਦੀਆਂ ਨੇ। ਮੈਂ ਤੇ ਇਹੀ ਕਹਿੰਦੀ ਆ, ਯਾ ਅੱਲਾ ਮੈਨੂੰ ਚੁੱਕ ਲੈ। ਆਮੀਨ। ਮੈਂ ਤੇ ਆਨਾ ਸਾਰੇ ਰਲ ਕੇ ਦੁਆ ਕਰਨੇ ਆ, ਸ਼ਾਇਦ ਕਬੂਲ ਹੋ ਜਾਵੇ। ਆ ਵੇਖੀਏ, ਪਰ ਮੈਨੂੰ ਨਹੀਂ ਲੱਗਦਾ ਇਹ ਦੁਆ ਕਬੂਲ ਹੋਵੇ। ਕਿਉਂ? ਇੱਥੇ ਤੂੰ ਮੇਰੀ ਜ਼ਿੰਦਗੀ ਆਰਾਮ ਕੀਤੀ ਹੈ, ਉੱਥੇ ਤੂੰ ਜਾ ਕੇ ਫਰਿਸ਼ਤਿਆਂ ਨੂੰ ਵੀ ਚੈਨ ਨਾ ਦੇ। ਖੁਦਾ ਦਾ ਵਾਸਤੇ ਧੰਮੀ ਨਾਲ ਨੂਰ ਪੀਰ ਨੇ ਲੜਾਈ ਪਾ ਕੇ ਬਹਿ ਜਾਂਦੀ ਹੈ। ਇਹ ਜਵਾਨੀ ਦੀ ਨਿੱਕੀ ਜਿਹੀ ਗਲਤੀ ਦੀ ਏਡੀ ਵੱਡੀ ਸਜ਼ਾ ਹੋ ਗਈ। ਹੋਰ ਏਡੀ ਵੱਡੀ ਸਜ਼ਾ, ਪਟੋਲੇ ਵਰਗੀ, ਸਭ ਪਟੋਲੇ ਵਰਗੀ। ਆ ਨਹੀਂ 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 ਨਹੀਂ, ਇਸ ਗੱਲੋਂ ਸੱਚੀ ਹੈ। ਅੱਛਾ, ਹੈ ਪਟੋਲੇ ਵਰਗੀ। ਮੈਂ ਇਹਨਾਂ ਨਿੱਕੀ ਜਿਹੀ ਸੋਹਣੀ ਜਿਹੀ ਗੁੱਡੀ ਮੈਂ ਇੰਜ ਕਰਕੇ ਚੁੱਕੀ ਸੀ। ਓਏ ਹਾਲ ਹੋ ਗਿਆ, ਅੱਲਾ ਰਹਿਮ ਕਰੇ, ਪਹਿਲੀ ਡੋਲੀ ਬੁੱਧੀਆਂ ਕੋਲ ਚੁੱਕੀ ਨਹੀਂ ਗਈ। ਮੁੜ ਤੱਲੇ ਟਾਇਰ ਲਾਏ, ਅੱਗੇ ਖੋਤਾ ਬਣਿਆ। ਅੱਛਾ, ਇਹਦਾ ਮਤਲਬ ਹੈ ਚਾਚਾ ਤੂੰ ਉਸ ਦਿਨ ਡੋਲੀ ਦੇ ਅੱਗੇ ਸੈਂ। ਨਹੀਂ ਨਹੀਂ, ਲਾੜਾ ਡੋਲੀ ਤੋਂ ਅੱਗੇ ਹੀ ਹੁੰਦਾ ਹੈ। ਆਖਰੀ ਗੱਲ ਪਹਿਲੇ ਕਰਿਆ ਕਰ, ਮੈਂ ਸਮਝਿਆ ਮੈਨੂੰ ਖੋਤਾ ਪਿਆ। ਨਹੀਂ ਨਹੀਂ, ਖੋਤਾ ਤਾਂ ਸਿਹਤਮੰਦ ਹੁੰਦਾ ਹੈ। ਚੌਵੀ ਘੰਟੇ ਦਾ ਬਕਵਾਸ ਹੀ ਹੈ, ਨਕਾਮ ਨਕਾਜ, ਬਸ ਰੋਟੀਆਂ ਪਾੜਨੀਆਂ ਹੁੰਦੀਆਂ ਤੁਸੀਂ। ਅੱਲਾ ਜਾਣਦਾ ਬਚਪਨ ਦੇ ਵਿੱਚ ਮੈਂ ਸੋਚਦਾ ਸਾਂ ਕਿ ਮੈਂ ਵੱਡਾ ਹੋਵਾਂਗਾ ਤੇ ਬਾਹਰ ਜਾਵਾਂ। ਤਾਂ ਹੁਣ ਬਾਹਰ ਚਲੇ ਜਾਓ, ਹੁਣ ਤੇ ਅੰਦਰ ਜਾਣ ਦੇ ਦਿਨ ਨੇ। ਬਾਹਰ ਤੁਰ ਜਾਵਾਂ, ਤੇਰੀ ਔਲਾਦ ਦੀ ਵਜ੍ਹਾ ਤੋਂ ਮੈਂ ਘਰੋਂ ਬਾਹਰ ਨਹੀਂ ਨਿਕਲ ਸਕਦਾ। ਕਿਉਂ ਜੀ? ਜਿੱਥੋਂ ਲੱਗਣਾ ਲੋਕੀ ਆਉਂਦੇ ਨੇ, ਆ ਜਾ ਰਿਹਾ ਵੀ ਉਧਾਰੀਏ ਦਾ ਅੱਬਾ। ਕੋਈ ਆਉਂਦਾ ਮੈਂ 500 ਲੈਣਾ, ਕੋਈ ਆਉਂਦਾ ਮੈਂ 1000 ਲੈਣਾ। ਤਾਂ ਪੁੱਤਰ ਕਿਹਦਾ ਹੈ? ਮੈਨੂੰ ਕੀ ਪਤਾ। ਮਾਫ਼ ਕਰ, ਬਲੱਡ ਪ੍ਰੈਸ਼ਰ ਚਵਲ ਮਾਰ ਬੈਠਾ। ਉਹਨੇ ਨਹੀਂ ਕੀਤਾ ਕੀ ਜਾਂਚ ਕਰ, ਨਾ ਗੱਡੀ ਨਾ ਕਾਰ ਨਾ ਬੈਂਕ ਨਾ ਬੈਲੈਂਸ। ਉਹਨੇ ਮਸੂਮ ਨੇ ਲੋਕਾਂ ਕੋਲ ਉਧਾਰ ਹੀ ਮੰਗਣਾ ਹੈ ਨਾ। ਤੇ ਮੈਨੂੰ ਜਿਹੜਾ ਬੇਇੱਜ਼ਤ ਕਰਦਾ ਪੂਰੇ ਸ਼ਹਿਰ ਦੇ ਵਿੱਚ। ਕੀ ਤੁਹਾਨੂੰ ਬੇਇੱਜ਼ਤ ਕੀਤਾ? ਕੀ ਬੇਇੱਜ਼ਤ ਕੀਤਾ? ਤੇਰੀ ਵਜ੍ਹਾ ਤੋਂ ਵਿਚਾਰਾ ਆਪ ਚਾਚਾ ਬਿਸਤ ਹੁੰਦਾ ਫਿਰਦਾ ਹੀ। ਵਜ੍ਹਾ? ਉਹਦੇ ਸਾਰੇ ਦੋਸਤ ਯਤੀਮ ਨੇ, ਉਹ ਵਿਚਾਰਾ ਵਿੱਚ ਸ਼ਰਮਿੰਦਾ ਜਿਹਾ ਬੈਠਾ ਹੁੰਦਾ। ਮੈਂ ਰਿਟਾਇਰ ਹੋਇਆ ਨਾ, ਇਹਦੇ ਜ਼ਿਹਨ ਚ ਮੈਂ ਰਿਟਾਇਰ ਹੋ ਗਿਆ। ਇਹ ਤੇ ਸ਼ੁਕਰ ਹੈ ਮੈਂ ਇਸ ਵੇਲੇ ਵਾਸਤੇ ਉਹ ਵੈਗਨ ਲੈ ਲਈ ਸੀ। ਕਿਹੜੀ? ਉਹ ਟੁੱਟੀ ਭੱਜੀ ਵੈਗਨ ਜਿਹ ਜਿਹ ਸਕੂਲ ਦੇ ਬੱਚੇ ਬਹਿੰਦੇ ਵੀ ਡਰਨ ਡੈ ਹੁੰਦੇ ਨੇ। ਇਹ ਨਾ ਕੀਤਾ ਕਰ, ਮੁੜ ਆਦਤ ਪੈ ਜਾਂਦੀ। ਤੇਰੀ ਔਲਾਦ ਨਾਲ ਤਾਂ ਚੰਗੀ ਹੈ ਉਹ ਵੈਗਨ। ਤੇ ਠੀਕ ਹੈ, ਵੇਚ ਲਓ ਮੇਰੇ ਪੁੱਤਰ ਨੂੰ, ਵੇਚ ਕੇ ਵੈਗਨ ਪਾ ਲਓ, ਸਾਨੂੰ ਸਾਰਿਆਂ ਨੂੰ ਵੇਚ ਕੇ ਵੈਗਨਾਂ ਪਾ ਲਓ ਵੈਗਨਾਂ। ਤੈਨੂੰ ਵੇਚ ਕੇ ਟੋਯੋਟਾ ਲੈ ਆਵਾਂ? ਚੰਗਾ ਜੇ ਬਚਪਨ ਚ ਮੇਰੀ ਕਿਧਰੇ ਟੋਯੋਟਾ ਨਾਲ ਸ਼ਾਦੀ ਹੋਈ ਹੁੰਦੀ, ਬਜਾਏ ਗੁਣ ਚੁੱਕਣ ਦੇ ਮੈਂ ਉਸ ਤੋਂ ਬੂਹਾ ਖੋਲ ਦੋ। ਮੇਰੇ ਕੋਲ ਚਾਬੀ ਖੜੀ ਜਾਂਦੀ, ਮੈਂ ਕੋਈ ਤਾਰ ਪਾਉਂਦਾ ਉਹ ਟੀ ਟੀ ਕਰਦੀ, ਲੋਕੀ ਮੈਨੂੰ ਲਿੱਤਰ ਮਾਰਦੇ।
ਸਹੀ ਹਰ ਚੌਂਕ ਚ ਪੁਲਿਸ ਵਾਲੇ ਨੇ ਰੋਕਿਆ ਹੁੰਦਾ ਭਾਈ ਆਪਣੀ ਬੁੱਢੀ ਦੇ ਕਾਗਜ਼ ਵਿਖਾ। ਬੁੱਢੀ ਦੇ ਕਾਗਜ਼ ਕੀ ਮਤਲਬ? ਗੱਡੀ ਗੱਡੀ ਦੇ ਕਾਗਜ਼ ਚਾਚਾ ਗੱਡੀ ਦੇ। ਯਾਰ ਦਿਆ ਬੱਚਿਆ ਗੱਲ ਹਮੇਸ਼ਾ ਤੋਲ ਕੇ ਤੇ ਮੁੜ ਬੋਲੀ ਦੀ ਹੁੰਦੀ। ਤੋਲ ਕੇ ਹੁਣ ਮੋਢੇ ਤੇ ਤਕੜੀ ਰੱਖੀ ਫਿਰਾਂ। ਹਰ ਗੱਲ ਦਾ ਜਵਾਬ ਦਿੰਦਾ। ਚੌਵੀ ਘੰਟੇ ਟੀ ਹੁੰਦੀ। ਹਰ ਬੋਰਡ ਲਿਖਾ ਟੀ ਹਾਊਸ। ਜਾ ਵੇਖ ਡਰਾਈਵਰ ਆਇਆ ਹੋਣਾ ਚਬਲ ਜੇ, ਉਸਨੂੰ ਬਿਲਾਲਗੰਜ ਭੇਜਿਆ ਸੀ। ਮੈਂ ਕਿਹਾ ਜਾ ਕੇ ਤੇ ਪੁਰਾਣਾ ਸਮਾਨ ਲਾਇਆ। ਵੇ ਸਾਜਦ, ਉਹ ਆਇਆ ਨਾ ਵੀ ਗੱਲ ਸੁਣੇ ਨਾ, ਇਹ ਬਿਲਾਲਗੰਜ ਚ ਪੁਰਾਣੀਆਂ ਚੀਜ਼ਾਂ ਵਿਕਦੀਆਂ ਨੇ। ਹਾਂ, ਲੋਕੀ ਖਰੀਦਦੇ ਵੀ ਨੇ। ਹਾਂ, ਇਹ ਤੇਰਾ ਖਾਲੂ ਕਿੰਨੇ ਦਾ ਵਿਕੇਗਾ? 36,000 ਵਾਰੀ ਮੈਂ ਤੈਨੂੰ ਸਮਝਾਇਆ। ਉਹ ਮੈਂ ਸਮਝਿਆ ਆਪਣਾ ਰੇਟ ਦੱਸਣ ਦੇ। ਇਸੇ ਗੱਲੋਂ ਮੈਂ ਪਰੇਸ਼ਾਨ ਸੀ ਵੀ 36,000 ਦਾ ਤੇ ਗਿੱਲਾ ਕਰਕੇ ਨਹੀਂ ਵਿਕਣਾ। ਉੱਥੇ ਗਿੱਲੇ ਸੁੱਕੇ ਨਹੀਂ ਵਿਕਦੇ, ਉੱਥੇ ਤੁਲ ਕੇ ਵਿਕਦਾ ਈ। ਮੇਰਾ ਕੀ ਲੱਭਣਾ? ਤੇਰਾ ਲੱਭਦੇ ਸੀ 3600। ਜਾ ਵੇਖ ਬਾ, ਡਰਾਈਵਰ ਆਇਆ ਸਾਨੂੰ ਲੈ ਕੇ ਆ। ਵਾਲ ਸਹੀ ਕਰਾ ਚਾਚਾ। ਭਾਜਾ, ਮਹੱਲੇ ਵਾਲੇ ਕਹਿੰਦੇ ਲੜਾਈ ਵਾਲਾ ਕੁੱਕੜ ਫਿਰਨ ਡਿਆ। ਦਫਾ ਬਾਹਰ ਜਾ ਕੇ ਡਰਾਈਵਰ ਨੂੰ ਲੈ ਕੇ ਆ। ਤੇਰੀ ਔਲਾਦ ਨਾਲੋਂ ਤੇ ਡਰਾਈਵਰ ਚੰਗਾ, ਸਾਰਾ ਦਿਨ ਮਿਹਨਤ ਕਰਦਾ ਤੇ ਤਨਖਾਹ ਪਤਾ ਕਿਤਨੀ ਕਿਤਨੀ ਕਰਦੀ ਦਿੱਤੀ ਹੋਵੇ ਤਾਂ ਪਤਾ ਹੋਵੇ। ਚਾਚੇ ਨੇ ਦੁਰ ਦੁਰ, ਮੈਂ ਮਦਾਰੀ ਦਾ ਬੱਚਾ। ਚਾਚੇ ਨੇ ਵਿੱਚੋਂ ਲੰਘਣਾ ਈ। ਆਹੋ ਭਲਾ, ਦੁਰ ਦੁਰ ਬੇਵਕੂ, ਇਸਰੇ ਬੰਦੇ ਦਾ ਦਿਲ ਕਰ ਵੀ ਪੈਂਦਾ ਹੁੰਦਾ। ਲੰਘਦੇ ਜਾਂਦੇ ਹੋ? ਕਿੱਥੇ ਗਿਆ ਸੀ? ਜਿੱਥੇ ਗੱਲਿਆ ਸੀ ਬਿਲਾਲਗੰਜ ਗੱਲਿਆ ਸੀ ਤੈਨੂੰ। ਆਹੋ, ਤੇ ਉੱਥੋਂ ਹੀ ਆਇਆ। ਮੈਂ ਕਦੋਂ ਗਿਆ? ਪੈਨੋਰਾਮਾ ਤੋਂ ਆਇਆ ਮੈਂ। ਤੇ ਲਾਇਆ ਪੁਰਾਣਾ ਸਮਾਨ? ਇਹ ਨਵਾਂ? ਇਹ ਤੇ ਏਡਾ ਪੁਰਾਣਾ, ਇਹ ਤੇ ਵੈਗਨ ਵਿੱਚ ਲੱਗਣਾ ਹੀ ਨਹੀਂ। ਇਸੇ ਲਈ ਲੈਣ ਦਾ ਲੈ ਕੇ ਤੁਹਾਡੀ ਬੇਗਮ ਦੇ ਕੰਮ ਆ ਜਾਏਗਾ। ਹੈਂ? ਲੈ, ਉਹਨੇ ਕੀ ਉੱਤੇ ਘੜਾ ਰੱਖ ਕੇ ਕਾਂਜੀ ਵੇਚਣੀ? ਲੱਖ ਦੀ ਲਾਨਤ ਤੇ ਬੇਵਕੂ, ਬਕਵਾਸ ਕਰਦਾ ਨਾ ਲੱਗ, ਤੂੰ ਵੀ ਬਕਵਾਸ ਕਰ। ਕਾਂਜੀ ਵੇਚਣੀ, ਅਗਲੇ ਭਾਵੇਂ ਕੱਚੀ ਲੱਸੀ ਵੇਚਣੀ ਹੋਵੇ। ਹਾਂ, ਦੁਰ ਦੁਰ ਲੈ ਕੇ ਆਇਆ ਉੱਥੋਂ ਪੁਰਾਣਾ ਸਮਾਨ? ਲੈ ਕੇ ਆਇਆ ਜਨਾਬ। ਕੈਸੀ ਚੱਲ ਰਹੀ ਹੈ ਵੈਗਨ? ਐਸੀ ਉਹੀ ਵੈਗਨ ਨਾ ਤੁਹਾਡੀ, ਜਿਹਦੇ ਪਿੱਛੇ ਲਿਖਿਆ ਚੌਧਰੀ ਚਿੜਾ। ਓਏ ਬਕਵਾਸ ਨਾ ਕਰਿਆ ਕਰ, ਬਦਤਮੀਜ਼ਾ। ਚੌਧਰੀ ਲਿਖਿਆ, ਚਿੜਾ ਉਂਝ ਬਣਿਆ। ਲੱਖ ਲਾਨਤ ਹੈ, ਚਿੜਾ ਉਂਝ ਬਣਿਆ ਚਵਲ ਜਿਹਾ, ਪਤਾ ਪੁਤਾ ਇਹਨੂੰ ਹੈ ਹੀ ਨਹੀਂ, ਇਹਨੂੰ ਪਹਿਲੇ ਵੀ ਬਣਿਆ ਨਹੀਂ, ਤੁਹਾਡੀ ਫੋਟੋ ਲੱਗੀ। ਦੁਰ ਦੁਰ ਮੈਂ ਪੁੱਛਣਾ, ਕੈਸੀ ਚੱਲ ਰਹੀ ਹੈ ਵੈਗਨ? ਐਸੀ ਚੱਲ ਰਹੀ ਹੈ, ਥਾਂ ਥਾਂ ਤੇ ਜੁੱਤੀਆਂ ਪੈਣ ਲਈ ਮੈਨੂੰ ਤੁਹਾਡੀ ਵੈਗਨ ਦੀ ਵਜ੍ਹਾ ਤੋਂ। ਉਹ ਕਿਉਂ ਜੀ? ਉਹ ਕਿਉਂ ਜੀ, ਬੇੜੇ ਗਰਕ ਹੋਏ ਪਏ ਨੇ, ਟੁੱਟੀ ਭੱਜੀ ਵੈਗਨ ਪਾਕਿਸਤਾਨ ਬਣਨ ਤੋਂ ਪਹਿਲੇ ਦੀ। ਅਗਲੇ ਕਹਿੰਦੇ ਇਹਦੇ ਚ ਇਨਸਾਨ ਦੇ ਬੱਚੇ ਸਕੂਲ ਲੈ ਕੇ ਜਾਂਦਾ, ਇਹਦੇ ਚ ਕੁੱਤੇ ਦੇ ਬੱਚੇ ਖੜਨੇ ਚਾਹੀਦੇ ਨੇ। ਤੇ ਤੂੰ ਵਿੱਚ ਬੈਠਾ ਨਹੀਂ ਹੁੰਦਾ? ਹੁਣ ਲੋਕੀ ਕਿਉਂ ਐ ਮਿਸਾਲ ਦਿੰਦੇ ਨੇ? ਜਿਹੋ ਜੀ ਤੁਹਾਡੀ ਗੱਡੀ, ਉਹੋ ਜਿਹੀਆਂ ਮਿਸਾਲਾਂ ਮਿਲਣੀਆਂ ਨਾ। ਕੱਲ ਕਤਲ ਪੈ ਚੱਲਾ ਸੀ ਮੇਰੇ ਤੇ ਗੱਡੀ ਦੀ ਵਜ੍ਹਾ ਤੋਂ। ਕਿਉਂ ਜੀ? ਉਹ ਸਾਰੀ ਹਿਲਜੁਲ ਗੱਡੀ ਇਹ ਚੱਲਦੀ, ਸਾਰਾ ਲੱਗਦਾ ਪਤਾ ਨਹੀਂ ਕੀ ਹੋ ਗਿਆ। ਇੱਕ ਬਜ਼ੁਰਗ ਔਰਤ ਨੂੰ ਮੈਂ ਬਾਹ ਲਿਆ, ਮੈਂ ਗੱਡੀ ਚਲਾਈ ਹੈ, ਗੱਡੀ ਹਿੱਲੀ ਹੈ, ਉਹਨੇ ਕਿਹਾ ਹਾਏ ਜ਼ਲਜ਼ਲਾ, ਉੱਥੇ ਹੀ ਮਰ ਗਈ।